ਦੁਨੀਆ ਯਾਰੀ ਹਰੀ ਭਾਈ ਚਾਹੀ ਹੋਰ ਵਧੀਆ ਰੌਣਕ ਆ ਕਹਿੰਦੇ ਬਾਈ ਉਹ ਜਾ ਰਿਹਾ ਕੈਨੇਡਾ ਪਹਿਲਾਂ ਤਾਂ ਮੈਂ ਸੀ ਪਰ ਹੁਣ ਨਹੀਂ ਜਾ ਰਹੀ ਦੁਬਈ ਜਾ ਕੇ ਐ ਲੱਗਦਾ ਸ਼ਕਲ ਦੁਬਈ ਨਜ਼ਾਰੇ ਲੈਣੇ ਬਸ ਠੀਕ ਹੈ मैं तुम दसना चाहना बी जी ए दुबई महीना ला के आया बट इन्होंने बुर्ज खलीफा नहीं देखा दुबई महीना ला गया तो वापस भेजता मैं आखी जावा इत्थे मेरा सरदा ना भुल गया भाजी वैसे ना हमारा आज का टॉपिक है जी कैनेडा जाने के बारे में है ना अब कनाडा जाना चाहते हो हाँ जाना चाहता हूँ ठीक है कोई ले तो जाए मुझे अच्छा ले जाए कैसे जाना चाहते हो लड़के के साथ जाना चाहते हो आइल्स करके आइल्स करके या कैसे जैसे जैसे भी हो कनाडा ले जाओ कनाडा ले जाओ हाँ बस आइल्स पर होगी क्लियर था ठीक है नहीं इधर भी काम ठीक सोच रहा था हाँ जाना जी अपा ठीक है अपा जाना जाना भाई जाएंगे जी वो टाइम लग गया हजे तो टाइम के रहने दी पर भी दे आया भाई वो जा रहा है कनाडा पहले तो मैं सी पर हुन नहीं जा रही दुबई जाके आया लगदा शक्ल दुबई जा कनाडा ही क्यों जाना चाहते हो तो अब क्यों जाना चाहते हो ऐसी दुनिया देखना चाहता हूँ इंडिया में बैठ बैठ के बाहर भी दुनिया भी कुछ घूम ले दुनिया यार ही हरी भाई जाए और तो बढ़िया रौनक कहते अच्छा थोड़ा ही करने जाता कनेडा भाई मेन रीजन उही होंदा मनी करके या कि अपना कमाई अपने स्टैंड ते हो जांदा बंदा और ता कोई चक्कर नहीं होंदा कमा पैसे तो और भी करदे हां मंगने हां तो ओदा ता कोई नहीं ठीक है तो भाई तोड़ा मैं ही नजारे अच्छा कुछ नहीं नजारे लेने बस ठीक है ए मैं तुम्हें दसना चाहना भाई जी ए दुबई महीना ला के आया है बट इन्होंने बुर्ज खलीफा नहीं देखा उत्थे नहीं नहीं कहंदे दुबई महीना ला गया वो तो वापस भेजता लॉकडाउन हो गया तां करके ਉਹਨੇ ਵਾਪਸ ਭੇਜਤਾ ਵੀ ਅਤੇ ਬਈ ਜਦੋਂ ਕਨੇਡਾ ਜਾਂਦੇ ਹਾਂ ਨਾ ਬੜੀਆਂ ਸਾਰੀ ਚੀਜ਼ ਆਪਾਂ ਸੋਚ ਕੇ ਜਾਂਦੇ ਹਾਂ ਵੀ ਕਨੇਡਾ ਆਪਾਂ ਜਾਂ ਤਾਂ ਪੈਸੇ ਕਮਾਉਣ ਵੀ ਚੱਲੇ ਜਾਂ ਆਪਾਂ ਘੁੰਮਣ ਫਿਰਨ ਚੱਲੇ ਜਾਂ ਆਪਾਂ ਯੂ ਨੋ ਥੋੜ੍ਹਾ ਟਾਈਮ ਘਰ ਦੇ ਕੋਲ ਪਿੱਛੇ ਪੈਸਾ ਪੂਸਾ ਠੀਕ ਠਾਕ ਹੈਗਾ ਅਤੇ ਆਪਾਂ ਬਈ ਐਸ਼ ਪ੍ਰਸਤੀ ਕਰਨੀ ਹੈ ਜ਼ਿੰਦਗੀ ਜਿਉਣੀ ਹੈ ਬਸ ਹੈ ਨਾ ਅਤੇ ਤੇਰਾ ਬਈ ਹੁਣ ਕੀ ਹੈ ਮੈਂ ਜਿਵੇਂ ਹੁਣ ਤੂੰ ਮੈਨੂੰ ਕਿਹਾ ਨਾ ਕਿ ਹਾਂ ਬਈ ਐਵੇਂ ਖੱਪ ਖੁੱਪ ਪਾ ਜਾਣੇ ਕਿ ਇਹੀ ਕਾਰਨ ਮੌਜਾਂ ਲੁੱਟੀਆਂ ਜਾਣਾ ਬਾ ਮੌਜਾਂ ਹੀ ਦੁਨੀਆ ਜਾ ਰਹੀ ਹੈ ਵੀ ਚਲੋ ਹਮੇ ਵੀ ਦੇਖ ਲਾਂ ਜਾ ਇੱਕ ਵਾਰ ਇੱਕ ਵਾਰੀ ਜਾਇਆ ਉਹ ਹੈ ਸਾਰੇ ਜਾ ਰਹੇ ਆ ਕਨੇਡਾ ਕਨੇਡਾ ਵਧੀਆ ਕੰਟਰੀ ਆ ਕਰੂੰ ਦੀ ਘਰੋਂ ਆਪਣੇ ਯਾਰ ਭੈਣ ਹੋਣੀ ਗਏ ਹੋਏ ਆ ਡੈਡੀ ਮੰਮੀ ਜਾ ਰਹੇ ਆ ਅੱਛਾ ਅੱਛਾ ਹਾਂ ਦੋਨੋਂ ਸਿਸਟਰ ਆਪਣੀਆਂ ਕੈਨੇਡਾ ਜਾ ਰਹੀਆਂ ਨੇ ਕੀ ਗੱਲ ਇੱਥੇ ਹੋਣਾ ਮੈਂ ਤੇ ਮੇਰੀ ਦਾਦੀ ਰਹਿ ਗਏ ਸੀਗੇ ਦਾਦੀ ਯਾਰ ਮੈਂ ਇਹ ਵਗ ਜਾਾਂਗੇ ਹੋਰ ਜਿੰਦਾ ਲਾਵਾਂਗੇ ਘਰ ਤੋਂ ਦੇ ਇਹਨਾਂ ਨੂੰ ਇੱਥੇ ਹੀ ਕੰਮ ਵਾਲਾ ਹੁਣ ਮਿਲ ਰਿਹਾ ਇਹਨਾਂ ਦੀ ਉਹ ਕੀ ਕਹਿੰਦੇ ਆ ਰਿਫਾਈਨਰੀ ਦੇ ਵਿੱਚ ਜ਼ਮੀਨਾਂ ਤੋਂ ਇਹਨਾਂ ਨੂੰ ਜਾਣ ਦੀ ਲੋੜ ਹੀ ਨਹੀਂ ਹੁਣ ਚੰਡੀਗੜ੍ਹ ਹੀ ਕੈਨੇਡਾ ਸਾਡੇ ਲਈ ਬੈਂਡ ਰਹਿੰਦਾ ਜਦੋਂ ਬੈਂਡ ਨਾ ਆਉਂਦੇ ਉਦੋਂ ਆਈ ਕਹਿੰਦੇ ਹੁੰਦੇ ਹੈਗੇ फिर बाकी देखो बाकी जिन्हें करना बी ओनू मिल ही जाए जिन्हें काम करना जिन्हें वेलियां मारनी कुछ नहीं नजारे लेने जिन्हें कोई काम नहीं है बस कर रहे हैं आइल्स देखो क्या होगा असी तो मेरे हले कोई सलाह नहीं हैगी देखो जिन्ना टाइम इतने वधिया है ना उन्ना टाइम इतें हाँ जो चलो अगे टाइम मिले उदो उधर चल जाएंगे जाऊगा जरूर जाऊगा ठीक है तो भाई वैसे ना जान लग गई ना भाई सारी दौड़ हो रही है ना हुण बाकी इतने बी कोई जॉब जूब का कोई सिस्टम नहीं है ना अगे की करेंगे तो सामने कितों कितने करिए सारे यार बेली जो बग जाएंगे बी आप भी इतने की करना है ਬਾਈ ਵੈਸੇ ਹੋਰ ਨਹੀਂ ਕਿਸੇ ਨੇ ਟਰਾਈ ਕੀਤਾ ਜਾਣਦਾ ਯਾ ਇਸ ਬੈਂਡ ਬੂੰਡੀ ਐ ਮੈਨੂੰ ਸੱਚੋ ਸੱਚੀ ਦੱਸੋ ਟਰਾਈ ਕਰੀ ਬੈਠੇ ਇੱਕ ਵਾਰੀ ਬੈਂਡ ਦਾ ਮਾਸ ਟਰਾਈ ਕਰੀ ਬੈਠੇ ਯਾਰ ਕੌਣ ਕਰੀ ਬੈਠਾ ਮੈਂ ਕਰੀ ਬੈਠਾ ਕਰੀ ਬੈਠਾ ਕਰੀ ਬੈਠਾ ਅਸੀਂ ਤਾਂ ਵੀ ਕਦੇ ਸੋਚਿਆ ਵੀ ਨਹੀਂ ਅਸੀਂ ਤਾਂ ਵੀ ਕਲਾਸ ਹੀ ਨਹੀਂ ਲਾਈ ਕਦੇ ਬਾਈ ਕੈਨੇਡਾ ਵਾਲੇ ਲਿਆਉਣੇ ਯਾਰ ਅਸੀਂ ਇੱਥੇ ਸੇ ਕਿਉਂਕਿ ਯਹਾਂ ਪੇ ਅਗਰ ਜੈਸੇ ਹਮ ਲੋਗ ਜੌਬ ਕਾ ਤਿਆਰੀ ਕਰਤੇ ਹੈ ਐਗਜ਼ਾਮਸ ਕਾ ਤਿਆਰੀ ਕਰਤੇ ਹੈ ਯਹਾਂ ਪੇ काफ़ी जॉब अपॉर्चुनिटी वगैरह कम है तो अगर कल को यहाँ पे जॉब ना मिले तब आगे सोच सकते हैं कि वहाँ जाए सेम जैसे इन्होंने कहा वही जॉब अपॉर्चुनिटीज अगर वहाँ जाता है और वहाँ मिले स्टोरी पूरी हो लेने पहले भाई स्टोरी बना रहे भाई आज थोड़े नाल भी कर लेते गलबात भाई अपना गल कर रहे थे कि कनेडा जाना चाहते हो कि नहीं जाना चाहते हो नहीं यार मैं नहीं जाना चाहता क्यों मैं यूएस जाना चाहता हूँ किन्ने क बैंड आने की उम्मीद है देखो भाई सत्त साढ़े सत्त आने चाहिए नहीं पे कोई फायदा भी नहीं घरदे ने कहना अंग्रेजी स्कूल च लाए तो कोई फायदा नहीं होया भाई गप मारदा फिर तो अठ नौ आ जावा बहुत
ਹੁਣ ਬਈ ਵੈਸੇ ਹੋਰ ਨਹੀਂ ਕਿਸੇ ਨੇ ਟਰਾਈ ਕੀਤਾ ਜਾਣ ਦਾ ਯਾ ਇਸ ਬੈਂਡ ਬੂਡ ਨਹੀਂ ਮੈਨੂੰ ਸੱਚ ਸੱਚ ਦੱਸੋ ਟਰਾਈ ਕਰੀ ਬੈਠੇ ਇੱਕ ਵਾਰੀ ਬੈਂਡ ਟਰਾਈ ਕਰੀ ਬੈਠੇ ਯਾਰ ਕੌਣ ਕਰੀ ਬੈਠਾ ਮੈਂ ਕਰੀ ਬੈਠਾ ਕਰੀ ਬੈਠਾ ਅਸੀਂ ਤਾਂ ਵੀ ਕਦੇ ਸੋਚਿਆ ਵੀ ਨਹੀਂ ਅਸੀਂ ਤਾਂ ਫਿਰ ਕਲਾਸ ਹੀ ਨਹੀਂ ਲਾਈ ਕਿਤੇ ਬਈ ਕੈਨੇਡਾ ਵਾਲੇ ਲਿਆਉਣੇ ਯਾਰ ਅਸੀਂ ਇੱਥੇ ਅੱਛਾ ਮੇਰੀ ਵੀ ਬਈ ਆਹੀ ਸੋਚਣੀ ਸੀ ਵੀ ਉੱਥੋਂ ਬੰਦੇ ਫੜ ਕੇ ਇੱਥੇ ਲਿਆਉਣੇ ਆ ਅਸੀਂ ਉਹ ਬਦਲਾ ਲੈਣਾ ਨਾ ਫਿਰ ਉਹਨਾਂ ਨੇ ਇੱਥੇ ਕੰਮ ਕਰਾਉਣਾ ਉਹਨਾਂ ਤੋਂ ਬਾਈ ਦੀ ਗੱਲ ਕਿਸੇ ਨੂੰ ਪਤਾ ਲੱਗੀ ਉਹਨਾਂ ਨੇ ਬੈਂਡ ਨਹੀਂ ਦਿੱਤੇ ਨਹੀਂ ਨਹੀਂ ਬੈਂਡ ਆ ਗਈ ਸੀ ਬਾਈ ਮੈਂ ਹੀ ਨਹੀਂ ਗਿਆ ਬਾਅਦ 'ਚ ਮੈਨੂੰ ਬਾਈ ਵਰਗੇ ਬੈਂਡ ਨਹੀਂ ਬਾਈ ਵਰਗੇ ਮਿਲ ਗਏ ਸੀ ਮੈਨੂੰ ਕੀ ਬਾਈ ਅੱਜ ਥਾਣੇ 'ਚ ਵੋਲਟ ਛਡਾ ਕੇ ਲਿਆ ਬਾਈ ਯਾਰ ਕਈ ਵਾਰ ਨਾ ਇੱਦਾਂ ਵੀ ਕਰਦੇ ਵਿਆਹ ਕੇ ਜ਼ਰੂਰ ਜਾਂਦੇ ਲੋਕ ਕੈਨੇਡਾ ਵੀ ਚਲੋ ਵੀ ਵਿਆਹ ਹੋ ਗਿਆ ਤਾਂ ਵਿਆਹ ਤੋਂ ਉਸ ਤੋਂ ਬਾਅਦ ਆਪਣੀ ਵਾਈਫ ਨੂੰ ਵੀ ਲੈ ਜਾਓ ਜਾਂ ਉਹਦੇ ਸਿਰ 'ਤੇ ਆਪ ਚਲੇ ਜਾਓ ਇੱਦਾਂ ਦਾ ਨਹੀਂ ਕੋਈ ਵਿਚਾਰਾ ਹੈ ਕਿ ਪੱਲਿਓ ਪੈਸੇ ਲੱਗ ਜਾਣੇ ਆ ਬੈਂਡ ਲੈ ਕੇ ਜਾਣਾ ਚਾਹੁੰਦੇ ਕੁੜੀ ਨਾਲ ਜਾਣਾ ਚਾਹੁੰਦੇ ਹੋ ਜਿਹੜੇ ਮਰਜ਼ੀ ਲੈ ਕੇ ਜਾਣਾ ਚਾਹੁੰਦੇ ਅੱਛਾ ਵਿਆਹ ਕਰਾ ਕੇ ਜਾਣਾ ਚਾਹੁੰਦੇ ਨਾ ਨਾ ਬਾਈ ਵਿਆਹ ਕਰਾ ਕੇ ਠੱਗੀ ਠੋਰੀ ਵਾਲਾ ਕੰਮ ਜ਼ਿਆਦਾ ਹੋ ਗਿਆ ਅੱਛਾ ਡਰ ਲੱਗਦਾ ਬੰਦੇ ਨੂੰ ਹਲੇ ਬਈ ਕੱਲ੍ਹ ਕੁੜੀ ਜਾ ਕੇ ਕਹਿ ਦੇ ਵੀ ਤੂੰ ਮੇਰੇ ਸਿਰ 'ਤੇ ਆਇਆ ਹੈ ਨਾ ਉਹ ਨਾਲ ਤਾਂ ਪੈਸੇ ਆਪਾਂ ਲਾਏ ਆ ਕੁੜੀ 'ਤੇ ਹੈ ਨਾ ਉਹਦੇ ਵੀ ਇਕੱਲੇ ਬੈਂਡ ਹੀ ਨੇ ਚੱਲ ਆਪਾਂ ਲੈ ਲਾਂਗੇ ਜਿੱਥੇ ਬੱਚੀ ਆਪਾਂ ਯਾਰ ਬੰਦਾ ਵਧੀਆ ਗੱਲ ਆ ਨਾ ਕੈਨੇਡਾ ਫੁੱਲ ਹੋ ਗਿਆ ਯਾਰ ਬਹੁਤ ਇੰਡੀਆ 'ਚ ਫੁੱਲ ਹੋ ਚੁੱਕਿਆ ਮੈਨੂੰ ਲੱਗਦਾ ਬਹੁਤ ਸਾਰੇ ਯਾਰੀ ਦੋਸਤੀ ਹੈ ਨਾ ਇੱਕ ਦੂਜੇ ਬਾਰੇ ਆਪਾਂ ਬੜਾ ਚੰਗਾ ਸੋਚਦੇ ਹਾਂ ਅਤੇ ਮੈਨੂੰ ਉਮੀਦ ਹੈ ਤੁਸੀਂ ਸਾਰਿਆਂ ਨੇ ਇੱਕ ਦੂਜੇ ਪਾਸੇ ਬੜਾ ਚੰਗਾ ਸੋਚਿਆ ਹੋਏਗਾ ਜੇ ਕੋਈ ਕੈਨੇਡਾ ਜਾਂਦਾ ਕਿਹੜਾ ਬੰਦਾ ਕੀ ਕੰਮ ਕਾਰ ਉੱਥੇ ਕਰਦਾ ਪਹਿਲਾਂ ਬਾਈ ਤੋਂ ਸ਼ੁਰੂ ਕਰਦੇ ਭਾਂਡੇ ਸਾਡੇ ਕੋਲ ਭਾਂਡੇ ਮਾਂਜਣਾ ਦੀ ਵੀਡੀਓ ਆਈ ਹੈ ਹਜੇ ਤੱਕ ਬਾਈ ਵੈਸੇ ਤੁਹਾਨੂੰ ਕੀ ਲੱਗਦਾ ਕਿ ਬਾਈ ਕੀ ਕੰਮ ਕਰਦਾ ਬਾਈ ਇਹ ਤਾਂ ਉੱਥੇ ਸਿਕਿਉਰਿਟੀ ਗਾਰਡ ਲੱਗ ਜਾਂਦਾ ਚੌਂਕੀਦਾਰ ਹੋਰ ਤਾਂ ਕੀ ਹੈ ਹੋਰ ਤਾਂ ਬਾਈ ਤੁਹਾਨੂੰ ਇਹ ਤਾਂ ਭਾਂਡੇ ਭੁੰਡੇ ਵਾਲਾ 'ਚ ਹੀ ਹੁੰਦਾ ਸੀ ਹੋਟਲ 'ਤੇ ਉੱਥੇ ਹੀ ਲੈਂ 'ਚ ਲੱਗੇ ਹੁੰਦਾ ਅਤੇ ਬਾਈ ਹੁਣ ਇਹ ਬੰਦਾ ਸਿਆਣਾ ਬਾਈ ਥੋੜ੍ਹਾ ਜਿਹਾ ਇਹ ਰੱਬ ਦਾ ਸਾਰੀ ਜੇਲ੍ਹ 'ਚ ਠੋਕ ਦੇਣਗੇ ਇਹੋ ਜਿਹੇ ਕੀ ਕਰਦਾ ਯਾਰ ਵਿਚਾਰੇ ਨੇ ਦੱਸੋ ਬਾਈ ਤੂੰ ਨਾਲ ਇਹ ਬਾਈ ਹੁਣ ਕੀ ਕਿਉਂ ਦੱਸੀ ਠੀਕ ਆ ਅਤੇ ਬਾਈ ਹੁਣ ਤੁਸੀਂ ਦੱਸੋ ਵੀ ਇਹਨਾਂ 'ਚੋਂ ਬੰਦਾ ਜੇ ਜਾਂਦਾ ਕੀ ਕੰਮ ਕਰਦਾ ਉਹ ਬਾਈ ਤਾਂ ਕੋਈ ਵਾਈਟ ਕਾਲਰ ਜੋਬ ਕਰਦਾ ਦੇਖੋ ਜੇ ਆਪਾਂ ਸਹੀ ਦੱਸੀਏ ਵਾਈਟ ਕਾਲਰ ਮਤਲਬ ਰੈਪਟਿਡ ਜੋਬ ਕਰਦਾ ਬੰਦਾ ਕੋਈ ਉਹ ਜਿਹੜਾ ਬੰਦਾ ਸਾਈਡ ਤੇ ਖੜਾ ਬਾਈ ਉਹ ਗੱਡੀਆਂ ਧੋਣ ਤੇ ਰਹਿੰਦਾ ਉਹ ਬੰਦਾ ਗੱਡੀਆਂ ਧੋਣ ਤੇ ਰੱਖਦੇ ਉਹ ਬੰਦਾ ਜਿਹੜਾ ਸਾਈਡ ਤੇ ਖੜਾ ਉਹ ਬਾਈ ਵੀ ਠੀਕ ਆ ਸਿਆਣਾ ਉਹ ਇਕੱਲਾ ਲੱਥ ਇਹਨਾਂ 'ਚੋਂ ਇਹੀ ਆ ਬਾਈ ਹਾਂ ਥੋੜ੍ਹੀ ਜਿਹਾ ਬਾਈ ਕਹਿੰਦਾ ਬਾਈ ਕਹਿੰਦੇ ਕਿਹੜੀ ਨੌਕਰੀ ਕਰਦਾ ਵਾਈਟ ਕਾਲਰ ਜੋਬ ਤੁਹਾਨੂੰ ਕੀ ਲੱਗਦਾ ਇਹ ਬਾਈ ਕਿਹੜਾ ਨੌਕਰੀ ਥੋੜਾ ਜਲੂਸ ਕੱਢ ਦੇਣਾ ਮੇਰੇ ਯਾਦ ਆ ਗਿਆ ਭੁੱਲ ਜਾਣਾ ਬਸ ਹਿੱਕ ਤੇ ਰੱਖ ਕੇ ਲੈ ਜੀ ਚੰਦਰਿਆ ਡਾਲਰ ਵੇ ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ ਭੁੱਲ ਗਿਆ ਯਾਰ ਇੱਕ ਤੇ ਰੱਖ ਕੇ ਲੈ ਜੀ ਡਾਲਰ ਵੇ ਚੰਦਰਿਆ ਡਾਲਰ ਵੇ ਕੈਨੇਡਾ ਕਿਹੜਾ ਦੱਸ ਲਾਹੌਰ ਚ ਨਾ ਜਿੱਥੋਂ ਤੇਰਾ ਚਿੱਤ ਮੁੜਨੇ ਨੂੰ ਕਰਦਾ ਨਾ ਇਹਨੂੰ ਵੀ ਬਾਈ ਗੱਲ ਮਰ ਜਾ ਸੋਚ ਬਾਈ ਨੂੰ ਸੋਚ ਸੈੱਟ ਕਰ ਲੈਂਦੋ ਕਿਤੇ ਐਵੇਂ ਅਲਾਪ ਇੱਧਰ ਉੱਧਰ ਹੋ ਗਿਆ ਦਿੱਕਤ ਹੋ ਜੂ ਹੋ ਕੈਨੇਡਾ ਕਿਹੜਾ ਦੱਸ ਲਾਹੌਰ ਚਨਾ ਵੇ ਜਿੱਥੋਂ ਤੇਰਾ ਚਿੱਤ ਮੁੜਨੇ ਨੂੰ ਕਰਦਾ ਨਾ ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆ ਵੇ ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆ ਵੇ ਪੰਜ ਆਬਾਂ ਦਾ ਵਾਰਸ ਭੁੱਖਾ ਮਰਦਾ ਨਾ ਪੰਜ ਆਬਾਂ ਦਾ ਵਾਰਸ ਭੁੱਖਾ ਮਰਦਾ ਨਾ ਬਾਈ ਤਾੜੀਆਂ ਮਾਰ ਦੋ ਬਈ ਸਾਰੇ ਤਾੜੀਆਂ ਬਈ ਕੀ ਬਾਤ ਹੈ ਕੀ ਬਾਤ ਹੈ ਬਈ ਨਾ ਕੀ ਤੁਹਾਡਾ ਸਤਪਾਲ ਮੈਂ ਤਾਂ ਅੰਗਰੇਜ਼ੀ ਸਿੱਖਣ ਲੱਗਿਆ ਪਿਆ ਹੁਣ ਫਲਾਇੰਗ ਫੈਦਰ ਵਾਲਾ ਬਈ ਮੈਂ ਤਾਂ ਬੋਲ ਕੇ ਦਿਖਾਇਆ ਕੁਝ ਆਈ ਹੈਵ ਡਨ ਮਾਈ ਗ੍ਰੈਜੂਏਸ਼ਨ ਵਿਦ ਫਲਾਇੰਗ ਕਲਰਸ ਠੀਕ ਆ ਤੇ ਬਾਈ ਇੱਕ ਚੀਜ਼ ਹੋਰ ਆ ਵੀ ਕੈਨੇਡਾ ਪਹੁੰਚ ਕੇ ਨਾ ਆਪਾਂ ਕਿਹੜੇ ਪਰਪਸ ਤੋਂ ਕੈਨੇਡਾ ਜਾਣਾ ਚਾਹੁੰਦੇ ਹਾਂ ਰੁਜ਼ਗਾਰ ਕਰਨਾ ਮਤਲਬ ਕਿ ਕਿਹੜੇ ਪਰਪਸ ਹੋ ਸਾਡਾ ਪਰਪਸ ਕੀ ਹੈ ਸਾਡਾ ਮੁੱਦਾ ਸਾਡਾ ਟੀਚਾ ਕੀ ਹੈ ਕੈਨੇਡਾ ਜਾਣਾ ਕਰਨਾ ਪੈਣਾ ਉੱਥੇ ਜਾ ਕੇ ਅੱਛਾ ਕਿਹੜਾ ਕੰਮ ਕਰਨਾ ਚਾਹੋਗੇ ਜਿਹੜਾ ਮੋਲਾਂ 'ਚ ਲੱਗਣਾ ਹੈ ਕੀ ਨੂੰ ਜਿਹੜਾ ਮਿਲ ਜੂਗਾ ਕੰਮ ਆਪਾਂ ਕੋਈ ਨਹੀਂ ਛੱਡਦੇ ਪੈਸਾ ਪੈਸਾ ਕਮਾ ਕੇ ਢੇਰ ਲਾ ਦੇਣਾ ਦੇਖੀ ਨੋਟਾਂ ਦੇ ਡਾਲਰ ਡਾਲਰ ਕਰ ਦੇਣਾ ਯਾਰ ਠੀਕ ਆ ਖੁਸ਼ੀ ਹੈ ਵੀਰੇ ਲਾਈਫ ਵੀ ਸੈੱਟ ਕਰਾਂਗੇ ਹੈ ਨਾ ਇਕੱਲਾ ਐਂ ਨਹੀਂ ਵੀ ਆਪਾਂ ਕੰਮ ਹੀ ਕਰਨਾ ਵੀ ਰਹਿਣ
ਦੋਨੇ ਸਿਸਟਮ ਹੀ ਆ ਵੀ ਪੈਸੇ ਮੌਜ ਮਸਤੀਆਂ ਵੀ ਕਰਨੀਆਂ ਨੇ ਮੌਜ ਮਸਤੀਆਂ ਕਰਨੀ ਮਤਲਬ ਕਿ ਉੱਥੇ ਜਾ ਕੇ ਮੌਲਾਂ 'ਚ ਲੱਗਣਾ ਜਾਂ ਕੋਈ ਜੁਗਾੜੂ ਕੰਮ ਕਰਨਾ ਜਾਂ ਪਰਮਾਨੈਂਟ ਕਿਸੇ ਚਾਹੁੰਦੇ ਹੋ ਵੀ ਹਾਂ ਵੀ ਸਾਨੂੰ ਇੱਦਾਂ ਦੀ ਨੌਕਰੀ ਮਿਲੇ ਜਿਹੜੀ ਕਿ ਵਾਕਈ ਠਾਠ ਬਾਠ ਵਾਲੀ ਹੋਵੇ ਰਾਜਿਆਂ ਵਰਗੀ ਨੌਕਰੀ ਹੋਵੇ ਕੋਈ ਰੋਲੇ ਵਾਲੀ ਗੱਲ ਵੀ ਨਾ ਹੋਵੇ ਬਈ ਦੇਖੋ ਠਾਠ ਬਾਠ ਵਾਲੀ ਮਿਲ ਜੀ ਉਸਦੇ ਵਰਗੇ ਨਜ਼ਾਰੇ ਕੋਈ ਨਹੀਂ ਬਾਕੀ ਠੀਕ ਹੈ ਆਪਣਾ ਖਰਚਾ ਪੱਤਾ ਚਲੀ ਜਾਓ ਸੇਵਿੰਗ ਵਗੈਰਾ ਹੋਵੇ ਇਹੋ ਜਿਹੀ ਨੌਕਰੀ ਮਿਲ ਜੇ ਵਧੀਆ ਬਸ ਆਪਣੀ ਠੀਕ ਹੈ ਠੀਕ ਹੈ ਹਾਂਜੀ ਬਸ ਠੀਕ ਠੀਕ ਨਹੀਂ ਮਿਲਦੀ ਉਹ ਡੱਕਾ ਤਾਂ ਤੋੜਦੇ ਨਹੀਂ ਹੈ ਕੋਈ ਸੋ ਰਹੇ ਹੈ ਸਾਰਾ ਦਿਨ